ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਾਂ ਸ਼ੁਰੂ ਕਰਦੇ ਹਾਂ ਸੌਂਗ ਵਿਦਆਊਟ ਯੂ ਬਾਈ ਜਸ ਮਾਨਕੌਨ ਪਿਆਨੋ। ਜਿਵੇਂ ਕਿ ਤੁਸੀਂ ਸੌਂਗ ਸੁਣਿਆ ਹੋਣਾ, ਸੌਂਗ ਦੀ ਸਟਾਰਟਿੰਗ ਵਿੱਚ ਇੱਕ ਅਲਾਪ ਛੋਟਾ ਜਿਹਾ ਯੂਜ਼ ਕੀਤਾ ਗਿਆ ਕੁਛ ਇਸ ਤਰ੍ਹਾਂ। ये कुछ इस तरह जरा सॉन्ग आओ, सिर्फ तीन कॉर्ड्स च प्ले किया है। पहला कॉर्ड है बी माइनर, ਦੂਜੇ ਨੰਬਰ ਤੇ ਆਉਂਦਾ ਏ ਮੇਜਰ ਤੇ ਤੀਸਰੇ ਨੰਬਰ ਤੇ ਆਉਂਦਾ ਜੀ ਮੇਜਰ। ਹੁਣ ਆਹੀ ਅਲਾਪ ਜੇ ਆਪਾਂ ਕੋਰਡਸ ਨਾਲ ਪਲੇ ਕਰੀਏ ਕੁਝ ਇਸ ਤਰ੍ਹਾਂ ਲੱਗਣਗੇ। ਸੌਂਗ ਸਟਾਰਟ ਕਰਦੇ ਹਾਂ। ਸੌਂਗ ਦੀ ਸਟਾਰਟਿੰਗ ਜਿਵੇਂ ਹੁੰਦੀ ਹੈ, ਪੁੱਛਦਾ ਹੈ ਚੰਨ ਮੈਨੂੰ, ਉਸ ਤੋਂ ਬਾਅਦ ਪੈਰਾਗ੍ਰਾਫ ਸ਼ੁਰੂ ਹੁੰਦਾ ਹੈ ਇੰਨੀ ਗੱਲ ਸੁਣ ਮੈਂ ਵੀ ਕਿਹਾ ਸੁਣ ਲੈ ਕਹਾਣੀ। ਫਿਰ ਉਸ ਤੋਂ ਬਾਅਦ ਉਹ ਦਿਨ ਰਾਤ ਜੀ ਦਾ ਕੀਤਾ, ਆਪਣਾ ਫਸਟ ਪੈਰਾਗ੍ਰਾਫ ਖਤਮ ਹੁੰਦਾ। ਸੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਪੈਰਾਗ੍ਰਾਫ ਨੰਬਰ ਸੈਕੰਡ। ਉਹਦੇ ਸਟਾਰਟਿੰਗ 'ਚ ਵੀ ਇੱਕ ਛੋਟਾ ਜਿਹਾ ਲਾਭ ਹੈ ਕੁਝ ਇਸ ਤਰ੍ਹਾਂ ਦਾ। ਉਹ ਇੱਧਰੋਂ ਸ਼ੁਰੂ ਹੁੰਦਾ, ਇਹਦੇ ਲਿਰਿਕ ਸ਼ੁਰੂ ਹੁੰਦੇ ਆ ਯਾਦਾਂ ਨੂੰ ਜਿੰਦਰੇ ਲਾ ਜਾ। ਫਿਰ ਨੈਕਸਟ ਅੱਖ ਭਰ ਵੀ ਹੁੰਦੀ ਹੈ, ਥੈਂਕ ਯੂ।
ਇੱਥੇ ਆਪਣੇ ਦੋਨੋਂ ਪੈਰਾਗ੍ਰਾਫ ਖਤਮ ਹੋ ਗਏ। ਇੱਥੇ ਲਾਸਟ ਵਿੱਚ ਫਿਰ ਇੱਕ ਅਲਾਵਾ ਛੋਟਾ ਜਿਹਾ। ਇਹ ਕੁਝ ਇਸ ਤਰ੍ਹਾਂ ਦੇ ਸੋ ਇੱਥੇ ਅੱਜ ਆਪਣਾ ਸੌਂਗ ਖਤਮ ਹੁੰਦਾ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਸ਼ੇਅਰ ਜ਼ਰੂਰ ਕਰੋ। ਥੈਂਕ ਯੂ।